हाँ जी, सत श्री अकाल दोस्तों, ਤੁਹਾਡਾ ਸਵਾਗਤ ਹੈ ਜੀ ਸਾਡੇ YouTube ਚੈਨਲ ਹਰੀਕਾ ਜੌਬ ਅਲਰਟ ਤੇ। ਦੋਸਤੋ, ਜੇਕਰ ਤੁਸੀਂ ਚੈਨਲ ਨੂੰ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਹਰ ਨਵੀਂ ਅਪਡੇਟ ਦੇ ਲਈ। ਤੇ ਦੋਸਤੋ, ਅੱਜ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਨਿਊਜ਼ ਲੈ ਕੇ ਆਇਆ ਤੇ ਇਹ ਨਿਊਜ਼ ਹੈ ਜੀ ਲਾਇਬ੍ਰੇਰੀ ਦੇ ਰਿਲੇਟਡ ਤੇ ਬਠਿੰਡਾ ਵਾਲੇ ਕੈਂਡੀਡੇਟਸ ਦੇ ਲਈ ਆ, ਜਿਹੜੇ ਕੈਂਡੀਡੇਟਸ ਬਠਿੰਡਾ ਏਰੀਆ ਨੂੰ ਬਿਲੋਂਗ ਕਰਦੇ ਆ, ਚਾਹੇ ਉਹ ਬਠਿੰਡਾ ਜ਼ਿਲ੍ਹੇ ਦੇ ਆ, ਬਠਿੰਡਾ ਸ਼ਹਿਰ ਦੇ ਆ ਜਾਂ ਆਸ-ਪਾਸ ਦੇ ਪਿੰਡਾਂ ਦੇ ਆ। ਤਾਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਮੌਕਾ ਆਇਆ। ਇੱਕ ਲਾਇਬ੍ਰੇਰੀ ਖੁੱਲ੍ਹੀ ਹੈ ਜੀ ਬਠਿੰਡਾ ਦੇ ਵਿੱਚ, ਜਿਹਦਾ ਨਾਂ ਹੈ ਸਟੱਡੀ ਪੁਆਇੰਟ ਲਾਇਬ੍ਰੇਰੀ। ਅਤੇ ਬਹੁਤ ਹੀ ਅੱਛਾ ਐਟਮੋਸਫੇਅਰ ਤੁਹਾਨੂੰ ਉੱਥੇ ਮਿਲ ਸਕਦਾ ਪੜ੍ਹਾਈ ਦੇ ਰਿਲੇਟਡ। ਅਤੇ ਕੀ ਫੈਸਿਲਿਟੀਜ਼ ਨੇ ਉਸ ਲਾਇਬ੍ਰੇਰੀ ਦੇ ਵਿੱਚ, ਅਤੇ ਇਹ ਮੈਂ ਦੱਸ ਦੇਵਾਂ ਕਿ ਇਹਦੀ ਇੱਕ ਬਹੁਤ ਹੀ ਮਿਨੀਮਮ ਫੀਸ ਰੱਖੀ ਹੋਈ ਆ ਲਾਇਬ੍ਰੇਰੀ ਦੀ, ਲਾਇਬ੍ਰੇਰੀ ਨੂੰ ਯੂਜ਼ ਕਰਨ ਦੀ, ਲਾਇਬ੍ਰੇਰੀ ਇਕਿਊਪਮੈਂਟਸ ਯੂਜ਼ ਕਰਨ ਦੀ, ਠੀਕ ਹੈ। ਅਤੇ ਇਹ ਵੀ ਮੈਂ ਤੁਹਾਨੂੰ ਦੱਸਾਂਗਾ ਇਹਦੇ ਵਿੱਚ ਕੀ ਫੈਸਿਲਿਟੀਜ਼ ਨੇ, ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਅਤੇ ਸਭ ਤੋਂ ਪਹਿਲਾਂ ਦੱਸ ਦੇਵਾਂ ਕਿ ਇਹ ਵੀਡੀਓ ਅਸੀਂ ਫ੍ਰੀ ਆਫ ਕਾਸਟ ਬਣਾ ਰਹੇ ਹਾਂ ਅਤੇ ਕੋਈ ਵੀ ਇਹਦੇ ਪ੍ਰਮੋਸ਼ਨਲ ਚਾਰਜਿਸ ਕੁਛ ਨਹੀਂ ਹੈਗਾ। ਅਤੇ ਇਹ ਮੈਨੂੰ ਚੰਗੀ ਲੱਗੀ ਕੰਸੈਪਟ, ਮੈਂ ਦੇਖਿਆ ਸੀ ਕਿਸੇ ਜਗ੍ਹਾ 'ਤੇ ਅਤੇ ਮੈਨੂੰ ਚੰਗਾ ਲੱਗਿਆ, ਤਾਂ ਮੈਂ ਇਹ ਤੁਹਾਡੇ ਤੱਕ ਵੀਡੀਓ ਤੱਕ ਸ਼ੇਅਰ ਕਰ ਰਿਹਾ ਤਾਂ ਕਿ ਕੈਂਡੀਡੇਟਸ ਨੂੰ ਇਸ ਚੀਜ਼ ਦੀ ਸਹੂਲਤ ਹੋ ਸਕੇ। ਕਿਉਂਕਿ ਲਾਇਬ੍ਰੇਰੀ ਦੇ ਵਿੱਚ ਇੱਕ ਐਸਾ ਮਾਹੌਲ ਹੁੰਦਾ ਜਿਹਦੇ ਵਿੱਚ ਤੁਸੀਂ ਪੜ੍ਹ ਕੇ ਜਿਹੜਾ ਅੱਗੇ ਜਾ ਸਕਦੇ ਹੋ, ਠੀਕ ਹੈ। ਕਿਉਂਕਿ ਘਰਾਂ ਦੇ ਵਿੱਚ ਜਾਂ ਕੋਚਿੰਗ ਸੈਂਟਰਸ ਦੇ ਵਿੱਚ ਉਹੋ ਜਿਹਾ ਮਾਹੌਲ ਤੁਹਾਨੂੰ ਨਹੀਂ ਮਿਲਦਾ। ਜਿਹੜੇ ਸੈਲਫ ਸਟੱਡੀ ਵਾਲੇ ਬੱਚੇ ਉਹਨਾਂ ਲਈ ਆ ਇਹ, ਜਿਹੜੇ ਕੋਚਿੰਗ ਲੈਣਾ ਚਾਹੁੰਦੇ ਉਹ ਕੋਚਿੰਗ ਲੈ ਸਕਦੇ ਹੋ, ਕੋਈ ਦਿੱਕਤ ਨਹੀਂ। ਅਤੇ ਇਹ ਮੈਂ ਦੱਸ ਦੇਵਾਂ ਕਿ ਪਿਛਲੀ ਵਾਰ ਜਦੋਂ 2016 ਦੇ ਵਿੱਚ ਪੇਪਰ ਹੋਏ ਸੀਗੇ, 2017 ਦੇ ਵਿੱਚ ਜੁਆਇਨਿੰਗਸ ਹੋਈਆਂ ਨੇ, ਤਾਂ ਮੋਸਟਲੀ ਕੈਂਡੀਡੇਟ ਆ ਜਿਹੜੇ ਉਹ ਚੰਡੀਗੜ੍ਹ ਲਾਇਬ੍ਰੇਰੀ ਦੇ ਕੈਂਡੀਡੇਟ ਸੀਗੇ, ਜਿਨ੍ਹਾਂ ਦਾ ਪਟਵਾਰੀ ਦੇ ਵਿੱਚ, ਪੰਚਾਇਤ ਸੈਕਟਰੀ, ਪੰਜਾਬ ਪੁਲਿਸ, ਵੱਖਰੇ ਵੱਖਰੇ ਪੇਪਰਾਂ ਦੇ ਵਿੱਚ ਜਿਨ੍ਹਾਂ ਦੀ ਸਿਲੈਕਸ਼ਨ ਹੋਈ ਸੀਗੀ। ਅਤੇ ਮੇਰੇ ਇੱਕ ਦੋ ਫਰੈਂਡਸ ਵੀ ਉਹਨਾਂ ਦੇ ਵਿੱਚੋਂ ਸੀਗੇ। ਅਤੇ ਮੇਰੇ ਕਹਿਣ ਤੋਂ ਭਾਵ ਹੈ ਕਿ ਲਾਇਬ੍ਰੇਰੀ ਦਾ ਜਿਹੜਾ ਮਾਹੌਲ ਹੁੰਦਾ ਉਹ ਬਹੁਤ ਹੀ ਵਧੀਆ ਮਾਹੌਲ ਹੁੰਦਾ, ਜਿਹਦੇ ਵਿੱਚ ਜਾ ਕੇ ਤੁਸੀਂ ਵਧੀਆ ਤਰੀਕੇ ਨਾਲ ਆਪਣੀ ਪ੍ਰੈਪਰੇਸ਼ਨ ਆ ਜਿਹੜੀ ਕਰ ਸਕਦੇ ਹੋ। ਅਤੇ ਇਹਦੇ ਵਿੱਚ ਹੁਣ ਕੀ ਫੈਸਿਲਿਟੀਜ਼ ਨੇ ਦੋਸਤੋ, ਬਠਿੰਡਾ ਦੇ ਵਿੱਚ ਕਿਹੜੀ ਜਗ੍ਹਾ 'ਤੇ ਆ, ਇਹ ਵੀ ਮੈਂ ਤੁਹਾਨੂੰ ਦੱਸਾਂਗਾ। ਅਤੇ ਇਹਨਾਂ ਨੇ ਕਿਹਾ ਕਿ ਸਟੱਡੀ ਐਟਮੋਸਫੇਅਰ ਲਾਈਕ ਦਿੱਲੀ ਐਂਡ ਕੋਟਾ ਨਾਓ ਅਵੇਲੇਬਲ ਇਨ ਬਠਿੰਡਾ। ਜਿਹੜਾ ਐਟਮੋਸਫੇਅਰ ਪੜ੍ਹਾਈ ਦਾ ਦਿੱਲੀ ਜਾਂ ਕੋਟਾ ਦੇ ਵਿੱਚ ਹੁੰਦਾ, ਜਿਵੇਂ ਦਿੱਲੀ ਦੇ ਵਿੱਚ ਮੁਖਰਜੀ ਨਗਰ ਆ, ਜਿੱਥੇ ਓਲਡ ਮੁਖਰਜੀ ਨਗਰ ਆ, ਜਿੱਥੇ IAS ਦੀ ਤਿਆਰੀ ਕਰਦੇ ਆ ਲੋਕ, ਠੀਕ ਆ ਜੀ। ਤਾਂ ਉੱਦਾਂ ਦਾ ਐਟਮੋਸਫੇਅਰ ਕਹਿੰਦੇ ਅਸੀਂ ਬਠਿੰਡਾ ਦੇ ਵਿੱਚ ਲੈ ਕੇ ਆ ਰਹੇ ਹਾਂ। ਅਤੇ ਲਾਇਬ੍ਰੇਰੀ ਦਾ ਨਾਂ ਹੈ ਜੀ ਸਟੱਡੀ ਪੁਆਇੰਟ ਲਾਇਬ੍ਰੇਰੀ। ਅਤੇ ਇਹਦੇ ਵਿੱਚ ਕੀ ਫੈਸਿਲਿਟੀਜ਼ ਤੁਹਾਨੂੰ ਮਿਲਣਗੀਆਂ। ਸਭ ਤੋਂ ਪਹਿਲਾਂ ਤਾਂ ਫੁੱਲੀ ਏਅਰ ਕੰਡੀਸ਼ਨਡ ਹੋਏਗੀ, ਭਾਵ ਕਿ ਫੁੱਲੀ AC ਲਾਇਬ੍ਰੇਰੀ ਹੋਏਗੀ, ਠੀਕ ਹੈ। ਅਤੇ ਹਾਈ ਸਪੀਡ ਵਾਈਫਾਈ ਤੁਹਾਨੂੰ ਉੱਥੇ ਮਿਲੇਗਾ, ਇੰਟਰਨੈਟ ਦੀ ਫੈਸਿਲਿਟੀ ਮਿਲੇਗੀ। ਜੋ ਵੀ ਆਪਣਾ ਕੋਈ ਲੈਪਟਾਪ ਵਗੈਰਾ ਲੈ ਕੇ ਆਉਣਾ ਚਾਹੁੰਦਾ, ਆਪਣਾ ਮੋਬਾਈਲ ਲੈ ਕੇ ਆਉਣਾ ਚਾਹੁੰਦਾ, ਉਹ ਲੈ ਕੇ ਆ ਸਕਦਾ। ਉੱਥੇ ਤੁਹਾਨੂੰ ਫ੍ਰੀ ਇੰਟਰਨੈਟ ਮਿਲੇਗਾ, ਤੁਸੀਂ ਇੰਟਰਨੈਟ ਦੇ ਥਰੂ ਉੱਥੇ ਬੈਠ ਕੇ ਪੜ੍ਹਨਾ ਚਾਹੁੰਦੇ ਹੋ ਪੜ੍ਹ ਸਕਦੇ ਹੋ। ਅਤੇ ਦੈਨ ਦੋਸਤੋ RO ਵਾਟਰ ਦੀ ਫੈਸਿਲਿਟੀ ਮਿਲੇਗੀ ਤੁਹਾਨੂੰ, ਪੀਸਫੁਲ ਇਨਵਾਇਰਮੈਂਟ ਮਿਲੇਗਾ, ਸਟੱਡੀ ਐਂਡ ਸਾਊਂਡਲੈਸ ਐਂਬੀਐਂਸ, ਠੀਕ ਹੈ। ਅਤੇ ਜਿਹੜਾ ਕਿ ਲਾਇਬ੍ਰੇਰੀ ਦੇ ਵਿੱਚ ਹੁੰਦਾ ਹੀ ਆ ਪੀਸਫੁਲ ਇਨਵਾਇਰਮੈਂਟ। ਉਸ ਤੋਂ ਇਲਾਵਾ ਇੰਡੀਵਿਜੂਅਲ ਟੇਬਲ ਮਿਲੇਗਾ, ਚੇਅਰ ਮਿਲੇਗੀ ਫॉर ਐਵਰੀ ਸਟੂਡੈਂਟ ਵਿਦ ਪਿਨ ਅਪ ਬੋਰਡਸ, ਠੀਕ ਹੈ। ਅਤੇ ਤੁਹਾਨੂੰ ਇੱਕ ਵੱਖਰੀ ਟੇਬਲ, ਚੇਅਰ ਜਾਂ ਕਹਿ ਲਓ ਕਿ ਕੈਬਿਨ ਬਣੇ ਹੋਣਗੇ ਤੁਹਾਡੇ, ਜਿੱਦਾਂ ਹੁੰਦੇ ਆ ਜਿਵੇਂ ਤੁਸੀਂ ਔਨਲਾਈਨ ਐਗਜ਼ਾਮ ਕਰ ਦਿੱਤਾ ਹੋਣਾ, ਤਾਂ ਉਹਦੇ ਵਿੱਚ ਕੈਬਿਨ ਜੇ ਬਣਾ ਦਿੱਤੇ ਜਾਂਦੇ ਆ ਵਿਚਕਾਰ ਉਹਦੇ ਕੁਛ ਲਗਾ ਕੇ, ਤਾਂ ਉਹ ਵੱਖਰੀ ਸਪੇਸ ਹੋ ਜਾਂਦੀ ਆ ਹਰ ਕੈਂਡੀਡੇਟ ਵਾਸਤੇ। ਤਾਂ ਉਹਦੇ ਨਾਲ ਜਿਹੜੀ ਡਿਸਟਰੈਕਸ਼ਨ ਨਹੀਂ ਹੁੰਦੀ ਕੈਂਡੀਡੇਟਸ ਨੂੰ। ਅਤੇ ਪਿੰਨ ਅਪ ਬੋਰਡਸ ਮਿਲਣਗੇ, ਕੁਛ ਤੁਸੀਂ ਪਿੰਨ ਅਪ ਕਰਨਾ ਚਾਹੁੰਦੇ ਹੋ ਸਟੱਡੀ ਦੇ ਰਿਲੇਟਡ ਤਾਂ ਉਹ ਕਰ ਸਕਦੇ ਹੋ। ਅਤੇ ਇਸ ਤੋਂ ਇਲਾਵਾ ਇੰਡੀਵਿਜੂਅਲ ਕੈਬਿਨ ਮਿਲੇਗਾ, ਚਾਰਜਿੰਗ ਪੁਆਇੰਟ ਤੁਹਾਨੂੰ ਇੰਡੀਵਿਜੂਅਲੀ ਮਿਲੇਗਾ, ਇੱਕ ਕੈਂਡੀਡੇਟ ਨੂੰ ਇੱਕ ਚਾਰਜਿੰਗ ਪੁਆਇੰਟ ਮਿਲੇਗਾ, ਠੀਕ ਹੈ। ਤਾਂ ਇਹ ਬਹੁਤ ਅੱਛੀ ਗੱਲ ਹੁੰਦੀ ਹੈ, ਕਿਉਂਕਿ ਅਸੀਂ ਵੀ ਲਾਇਬ੍ਰੇਰੀਜ਼ ਦੇ ਵਿੱਚ ਬੈਠੇ ਹਾਂ ਤਾਂ ਚਾਰਜਿੰਗ ਪੁਆਇੰਟਸ ਦਾ ਕੀ ਮਹੱਤਵ ਹੁੰਦਾ ਤਾਂ ਇਹ ਪਤਾ ਹੋਣਾ, ਜਿਹੜੇ ਕੈਂਡੀਡੇਟ ਆਪਣਾ ਲੈਪਟਾਪ ਵਗੈਰਾ ਲੈ ਕੇ ਲਾਇਬ੍ਰੇਰੀ ਦੇ ਵਿੱਚ ਬੈਠੇ ਹੁੰਦੇ ਆ। ਉਸ ਤੋਂ ਇਲਾਵਾ ਦੋਸਤੋ ਕੁਸ਼ਨਡ ਲੈਦਰ ਚੇਅਰਸ ਮਿਲਣਗੀਆਂ, ਅੱਛੀਆਂ ਚੇਅਰਸ ਮਿਲਣਗੀਆਂ ਤੁਹਾਨੂੰ। ਸੈਪਰੇਟ ਵਾਸ਼ਰੂਮਸ ਮਿਲਣਗੇ ਮੇਲ ਫੀਮੇਲ ਦੇ ਲਈ, ਮੇਲ ਫੀਮੇਲ ਦੋਨੋਂ ਲਾਇਬ੍ਰੇਰੀ ਦਾ ਯੂਜ਼ ਕਰ ਸਕਦੇ ਆ। ਉਸ ਤੋਂ ਇਲਾਵਾ ਫਲੈਕਸੀਬਲ ਸ਼ਿਫਟ ਟਾਈਮਿੰਗ ਹੋਏਗੀ, ਤੁਸੀਂ ਆਪਣੇ ਹਿਸਾਬ ਨਾਲ ਜਿਹੜੀ ਆਪਣੀ ਲਾਇਬ੍ਰੇਰੀ ਦੀ ਸ਼ਿਫਟ ਦੀ ਟਾਈਮਿੰਗ ਜਿਹੜੀ ਸੈੱਟ ਕਰ ਸਕਦੇ ਹੋ, ਕਿਹੜੇ ਟਾਈਮ ਤੁਸੀਂ ਆਉਣਾ ਚਾਹੁੰਦੇ ਹੋ, ਠੀਕ ਹੈ। ਟਰਾਇਲਸ ਨੇ ਜਿਹੜੇ ਅਵੇਲੇਬਲ ਨੇ, ਭਾਵ ਕਿ ਹੁਣ ਜਿਹੜਾ ਇਹਦੀ ਸ਼ੁਰੂਆਤ ਹੋ ਗਈ ਆ, ਤੁਸੀਂ ਆ ਕੇ ਇਹਨੂੰ ਦੇਖ ਸਕਦੇ ਹੋ, ਠੀਕ ਹੈ। ਅਤੇ ਜਿਵੇਂ ਦਾ ਵੀ ਮਾਹੌਲ ਆ ਤੁਸੀਂ ਆ ਕੇ ਇਹਨੂੰ ਦੇਖ ਸਕਦੇ ਹੋ। ਅਤੇ ਇਹਦਾ ਐਡਰੈਸ ਨੋਟ ਕਰ ਲਓ, ਲਾਇਬ੍ਰੇਰੀ ਹੈ ਕਿੱਥੇ ਆ ਦੋਸਤੋ, ਡਾਕਟਰ ਨੌਰੀਆ ਸਟਰੀਟ, ਬੈਕ ਸਾਈਡ ਅਜੀਤ ਰੋਡ, ਸਟਰੀਟ ਨੰਬਰ 7, ਓਪੋਜ਼ਿਟ ਵੈਸ਼ਨੋ ਮੰਦਿਰ, ਬਠਿੰਡਾ। ਅਤੇ ਇਹਦਾ ਕੰਟੈਕਟ ਨੰਬਰ ਨੋਟ ਕਰ ਲਓ 7009829991।
ਠੀਕ ਹੈ ਜੀ। ਤਾਂ ਇਹਨਾਂ ਦਾ ਕੰਟੈਕਟ ਨੰਬਰ ਹੈ ਜੀ, ਤੁਸੀਂ ਇਹਨਾਂ ਨੂੰ ਸੰਪਰਕ ਵੀ ਕਰ ਸਕਦੇ ਹੋ, ਕੁਝ ਵੀ ਤੁਸੀਂ ਬਠਿੰਡਾ ਲਾਇਬ੍ਰੇਰੀ ਦੇ ਰਿਲੇਟਡ ਪੁੱਛਣਾ। ਅਤੇ ਇਹਨਾਂ ਨੇ ਇੱਕ ਹੋਰ ਲਿਖਿਆ ਕਿ ਹਾਈਲੀ ਰეკਮੈਂਡਡ ਫॉर UPSC ਸਟੇਟ PCS ਬੈਂਕਿੰਗ ਐਂਡ ਅਦਰ ਕੰਪੀਟੇਟਿਵ ਐਗਜ਼ਾਮਸ। ਤਾਂ ਦੋਸਤੋ ਬੇਸਿਕਲੀ ਲਾਇਬ੍ਰੇਰੀ ਦੇ ਵਿੱਚ ਇਹ ਹੁੰਦਾ ਕਿ ਮੰਨ ਲਓ ਜੇ ਤੁਸੀਂ ਗਰੁੱਪ ਬਣਿਆ ਤੁਹਾਡਾ, ਇੱਕ ਅੱਛਾ ਗਰੁੱਪ ਹੈ, 5-6 ਸਟੂਡੈਂਟਸ ਦਾ ਗਰੁੱਪ ਹੈ, ਤੁਸੀਂ ਆਪਸ ਦੇ ਵਿੱਚ ਡਿਸਕਸ਼ਨ ਕਰਦੇ ਹੋ, ਕੰਸਲਟੇਸ਼ਨ ਕਰਦੇ ਹੋ, ਜੋ ਵੀ ਆ ਹੈ ਨਾ, ਐਗਜ਼ਾਮ ਦੇ ਰਿਲੇਟਡ ਕੋਈ ਡਿਸਕਸ ਕਰਦੇ ਹੋ ਕਿ ਕਿੱਦਾਂ ਦਾ ਐਗਜ਼ਾਮ ਹੋ ਸਕਦਾ, ਜਾਂ ਕਿਸੇ ਦਾ ਕੋਈ ਐਕਸਪੀਰੀਅੰਸ ਰਿਹਾ ਹੁੰਦਾ ਐਗਜ਼ਾਮ ਦੇ ਰਿਲੇਟਡ ਕਿ ਹਾਂਜੀ ਤੁਸੀਂ ਕਿੱਦਾਂ ਅਟੈਂਪਟ ਕੀਤਾ ਸੀਗਾ, ਤੁਹਾਨੂੰ ਕੀ ਦਿੱਕਤ ਆਈ ਸੀ, ਤਾਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਤਾਂ ਉਹ ਡਿਸਕਸ ਕਰ ਸਕਦੇ ਹੁੰਦੇ ਆਪਾਂ ਐਸੇ ਮਾਹੌਲ ਦੇ ਵਿੱਚ ਜਦੋਂ ਸਾਰੇ ਜਣੇ ਉੱਥੇ ਪੜ੍ਹਨ ਵਾਲੇ ਹੁੰਦੇ ਆ। ਤਾਂ ਕਾਫੀ ਇੱਕ ਅੱਛਾ ਮਾਹੌਲ ਪੜ੍ਹਾਈ ਦੇ ਰਿਲੇਟਡ ਬਣ ਜਾਂਦਾ ਹੁੰਦਾ ਲਾਇਬ੍ਰੇਰੀ ਦੇ ਵਿੱਚ। ਅਤੇ ਫੀਸ ਦਾ ਇਹਦਾ ਮੈਨੂੰ ਜਿੱਥੋਂ ਤੱਕ ਪਤਾ ਲੱਗਿਆ, ਫੀਸ ਦਾ ਇਹਨਾਂ ਦਾ ਹੈ ਜੀ 900 ਰੁਪੀਜ਼ ਪਰ ਮੰਥ, ਅਤੇ 5 ਆਵਰਸ ਦੀ ਸਲੋਟ, ਭਾਵ ਕਿ 5 ਘੰਟੇ ਦੀ ਸਲੋਟ ਇੱਕ ਦਿਨ ਦੀ, ਠੀਕ ਹੈ, ਪੂਰਾ ਮਹੀਨਾ। ਉਹ ਤੁਸੀਂ ਸਲੋਟ ਆਪਣੇ ਹਿਸਾਬ ਨਾਲ ਸਿਲੈਕਟ ਕਰ ਸਕਦੇ ਹੋ, ਜਿਵੇਂ ਮੰਨ ਲਓ 9 ਤੋਂ 2 ਵਜੇ ਤੱਕ, ਤਾਂ ਉਹ ਤੁਹਾਡੀ ਇੱਛਾ ਹੈ, ਉਹ ਫਲੈਕਸੀਬਲ ਟਾਈਮਿੰਗ ਤੁਹਾਨੂੰ ਦਿੱਤੀ ਗਈ ਹੈ, ਕਿਸੇ ਵੀ ਹਿਸਾਬ ਨਾਲ ਤੁਸੀਂ ਸਿਲੈਕਟ ਕਰ ਸਕਦੇ ਹੋ ਜੋ ਵੀ ਸਲੋਟ ਅਵੇਲੇਬਲ ਹੋਏਗਾ। ਅਤੇ ਉਸ ਦੇ ਅਕੋਰਡਿੰਗ 900 ਰੁਪਇਆ ਪਰ ਮੰਥ ਇਹਨਾਂ ਦੀ ਫੀਸ ਹੈ। ਬਾਕੀ ਤੁਸੀਂ ਫੀਸ ਸੰਬੰਧੀ ਨਾਲ ਡਾਇਰੈਕਟ ਕੰਟੈਕਟ ਕਰ ਸਕਦੇ ਹੋ, ਨੰਬਰ ਮੈਂ ਤੁਹਾਨੂੰ ਦੱਸ ਹੀ ਦਿੱਤਾ, ਠੀਕ ਹੈ। ਅਤੇ ਬਾਕੀ ਕੁਝ ਨਹੀਂ ਪਤਾ ਲੱਗ ਰਿਹਾ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰੋ, ਉੱਥੇ ਵੀ ਤੁਹਾਨੂੰ ਦੱਸਾਂਗੇ। ਅਤੇ ਇੱਕ ਚੀਜ਼ ਹੋਰ ਕਹਿਣੀ ਚਾਹੂੰਗਾ, ਜੇ ਕੋਈ ਇਹ ਵੀਡੀਓ ਕਿਸੇ ਸੰਸਥਾ ਤੱਕ ਪਹੁੰਚ ਰਹੀ ਹੈ, ਕਿਸੇ NGO ਤੱਕ ਪਹੁੰਚ ਰਹੀ ਹੈ, ਤਾਂ ਹਰ ਸ਼ਹਿਰ ਦੇ ਵਿੱਚ ਇਹੋ ਜਿਹੀ ਲਾਇਬ੍ਰੇਰੀ ਜ਼ਰੂਰ ਹੋਣੀ ਚਾਹੀਦੀ ਆ, ਚਾਹੇ ਉਹ ਲੋਕਲ ਛੋਟੇ ਸ਼ਹਿਰ ਨੇ, ਚਾਹੇ ਪਿੰਡ ਨੇ, ਪਿੰਡ ਲੈਵਲ 'ਤੇ ਵੀ ਇਹ ਲਾਇਬ੍ਰੇਰੀਜ਼ ਹੋਣੀਆਂ ਚਾਹੀਦੀਆਂ ਨੇ, ਤਾਂ ਕਿ ਇੱਕ ਮਾਹੌਲ ਜਿਹੜਾ ਪੜ੍ਹਾਈ ਦੇ ਰਿਲੇਟਡ ਬਣ ਸਕੇ, ਠੀਕ ਹੈ ਜੀ। ਚਾਹੇ AC ਲਾਇਬ੍ਰੇਰੀਜ਼ ਨਾ ਹੋਣ ਪਿੰਡਾਂ ਦੇ ਵਿੱਚ, ਸਿੰਪਲ ਲਾਇਬ੍ਰੇਰੀਜ਼ ਹੋਣ, ਬਟ ਹੋਣੀਆਂ ਜ਼ਰੂਰ ਚਾਹੀਦੀਆਂ ਨੇ। ਅਤੇ ਵੀਡੀਓ ਜ਼ਰੂਰ ਸ਼ੇਅਰ ਕਰੋ ਜੇ ਕੋਈ NGO ਵਾਲਾ ਤੁਹਾਡੇ ਕੰਟੈਕਟ ਦੇ ਵਿੱਚ ਹੈਗਾ ਲਾਇਬ੍ਰੇਰੀ ਦੇ ਰਿਲੇਟਡ। ਅਤੇ ਹੋਰ ਜਾਣਕਾਰੀ ਲਈ ਸਾਡੇ ਨਾਲ ਜੁੜੇ ਰਹੋ, ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।